ਸੂਬੇ ਭਰ ਵਿੱਚ ਕਿਧਰੇ ਅਧਿਆਪਕ ਅਤੇ ਕਿਧਰੇ ਹੋਰ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ਼ ਰੋਸ ਪ੍ਰਦਰਸ਼ਨ ਜਾਰੀ ਹੈ। ਕੁਝ ਅਜਿਹਾ ਹੀ ਰੋਸ ਪ੍ਰਦਰਸ਼ਨ ਬਠਿੰਡੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਅੱਜ ਪੰਜਾਬ ਸਟੇਟ ਮਿਨਿਸਟਰੀਅਲ ਸਟਾਫ ਮੁਲਾਜ਼ਮਾਂ ਨੇ ਸੂਬਾ ਸਰਕਾਰ ਦੇ ਖਿਲਾਫ਼ ਕਾਲੀਆਂ ਝੰਡੀਆਂ ਲੈ ਕੇ ਰੋਸ ਮਾਰਚ ਕੱਢਿਆ ਅਤੇ ਬਠਿੰਡਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਾਲੀਆਂ ਝੰਡੀਆਂ ਸੂਬਾ ਸਰਕਾਰ ਖਿਲਾਫ਼ ਲੈ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਉੱਤੇ ਸਟਾਫ ਦੇ ਮੁਲਾਜ਼ਮਾਂ ਦੇ ਪ੍ਰਧਾਨ ਨੇ ਕਿਹਾ ਹੈ ਕਿ ਸੂਬਾ ਸਰਕਾਰ ਜਦੋਂ ਤੋਂ ਸੱਤਾ ਵਿੱਚ ਆਈ ਹੈ ਉਦੋਂ ਤੋਂ ਹੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਗਈ। ਨਾਲ ਹੀ ਉਹਨਾਂ ਕਿਹਾ ਹੈ ਕਿ ਸਾਰੇ ਮੁਲਾਜ਼ਮ ਇੱਕਜੁੱਟ ਹੋ ਚੁੱਕੇ ਨੇ ਅਤੇ ਸਾਂਝਾ ਮੋਰਚਾ ਸੂਬਾ ਸਰਕਾਰ ਦੇ ਖਿਲਾਫ਼ ਬਣ ਚੁੱਕਿਆ ਹੈ, ਜੋ ਅੱਗੇ ਦੀ ਰਣਨੀਤੀ ਤਿਆਰ ਕਰਕੇ ਵੱਡੇ ਸੰਘਰਸ਼ ਨੂੰ ਅੰਜਾਮ ਦੇਵੇਗਾ। ਮੁਲਾਜ਼ਮਾਂ ਸਰ ਗੁੱਸਾ ਇੰਨਾ ਇਹਦਾ ਤੇ ਆਉਣ ਵਾਲਾ ਜਿਹੜੀ ਇਲੈਕਸ਼ਨ ਆ ਉਹ ਦੱਸੇਗੀ ਵੀ ਕਿੰਨਾ ਕੁ ਜ਼ਿਆਦਾ ਗੁੱਸਾ। ਹੁਣ ਇਹ ਕੋਈ ਸਾਥੀ ਕਹਿ ਰਹੇ ਸਾਡੀ ਸਟਰੈਂਥ ਬਾਰੇ, ਮੈਂ ਦੱਸ ਦੇਣਾ ਚਾਹੁੰਦਾ ਵੀ ਸਾਡੀ ਸਟਰੈਂਥ 3.5 ਲੱਖ ਤੋਂ ਲੈ ਕੇ 4 ਲੱਖ ਦੇ ਵਿੱਚ ਹੈਗੀ ਹੈ ਜਿਹੜੇ ਅਸੀਂ ਵਰਕਿੰਗ ਆ। ਇਸ ਤੋਂ ਸਿਵਾਏ ਜਿਹੜੀ ਸਾਡੇ ਰਿਟਾਇਰੀ ਸਾਥੀ ਆ 4.5 ਲੱਖ ਦੇ ਕਰੀਬ, ਉਹ ਆ ਸਾਡੀ ਟੋਟਲ ਸਟਰੈਂਥ ਜੇ ਰਿਟਾਇਰੀਆਂ ਦੇ ਵਿੱਚ ਮਿਲਾ ਲਿਆ ਜਾਵੇ ਤਾਂ 8 ਲੱਖ ਤੋਂ ਉੱਪਰ ਚਲੇ ਜਾਂਦੀ ਹੈ। ਹਰ ਇੱਕ ਦੇ ਫੈਮਿਲੀ ਮੈਂਬਰ ਯਾਰ ਮਿੱਤਰ ਲਾਲੇ ਜਾਂ ਨਾਲ ਕੈਲਕੂਲੇਸ਼ਨ ਕੀਤੀ ਜਾਵੇ ਤਾਂ ਸਾਡਾ ਵੋਟ ਬੈਂਕ 60 ਲੱਖ ਤੋਂ 70 ਲੱਖ ਦੇ ਵਿੱਚ ਹੈਗਾ। ਅਤੇ ਜੇ 3.5 ਕਰੋੜ ਦੀ ਵੱਸੋ ਦੇ ਵਿੱਚੋਂ ਜਿਹੜੀ ਵੋਟ ਪੋਲ ਹੁੰਦੀ 60-70%, ਅਤੇ ਉਹਦੇ ਵਿੱਚੋਂ ਜੇ 60-70 ਲੱਖ ਵੋਟ ਇੱਕ ਸਾਈਡ 'ਤੇ ਭੁਗਤਗੀ ਤਾਂ ਤੁਸੀਂ ਇਹ ਲਾ ਲਓ ਵੀ ਸਰਕਾਰਾਂ ਜਾਂ ਪਾਰਟੀ ਦਾ ਕੀ ਹਾਲ ਹੋਊਗਾ। ਇਹ ਆਪਣੇ ਆਪ ਜਿਹੜੀ ਆ ਪਾਰਟੀਆਂ ਕ੍ਰੀਏਟ ਕਰਨ ਦੀ ਤਰਫ ਜਾ ਰਹੇ, ਅੱਗੇ ਆਮ ਆਦਮੀ ਪਾਰਟੀ ਇਹਨਾਂ ਦੇ ਕਰਕੇ ਬਣੀ ਹੈ। ਸਰ ਸੰਘਰਸ਼ ਬਾਰੇ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜਦੋਂ ਸਰਕਾਰਾਂ ਆਉਂਦੀਆਂ ਉਹ ਇੱਕ ਮੈਨੀਫੈਸਟੋ ਜਾਰੀ ਕਰਦੀ ਹੈ ਜਿਹੜਾ ਉਹਨਾਂ ਦਾ ਵਾਅਦਾ ਹੁੰਦਾ, ਜਿਹੜੀ ਉਹ ਕਸਮਾਂ ਖਾਂਦੇ ਵੀ ਅਸੀਂ ਪੂਰਾ ਕਰਾਂਗੇ। ਮੈਨੀਫੈਸਟੋ ਦੇ ਵਿੱਚ 7 ਜਿਹੜੀਆਂ ਮੇਨ ਮੰਗਾਂ, ਜੋ ਸਾਡੀਆਂ ਵੀ ਮੇਨ ਮੰਗਾਂ, ਉਹ ਤੋਂ ਸਿਵਾਏ 3 ਮੰਗਾਂ ਐਕਸਟਰਾ ਜਿਹੜੀ ਇਹਨਾਂ ਨੇ ਕ੍ਰੀਏਟ ਕਰਤੀਆਂ, ਜਿਵੇਂ ਕਿ 200 ਰੁਪਈਆ ਜਿਹੜਾ ਸਾਡੇ ਉੱਤੇ ਜਜੀਆ ਟੈਕਸ ਲਾਇਆ ਜਿਹਨੂੰ ਡਿਵੈਲਪਮੈਂਟ ਟੈਕਸ ਕਿਹਾ, ਉਹ ਐਡ ਹੋ ਗਈ। ਡੋਪ ਟੈਸਟ ਸ਼ੁਰੂ ਕਰਨ ਵਾਲੀ ਜੋ ਅਸੀਂ ਅਜੇ ਰੋਕਿਆ ਹੋਇਆ ਅਤੇ ਸ਼ਾਇਦ ਨਾ ਵੀ ਹੋਵੇ ਪਰ ਅਸੀਂ ਐਡ ਕੀਤੀ, ਉਹ ਵੀ ਸਾਡੇ ਉੱਤੇ ਥੋਪੀ ਗਈ ਹੈ। ਇਸ ਤਰ੍ਹਾਂ ਕਰਕੇ ਜਿਹੜੀ ਹੈ ਕਾਫੀ ਟੀਚਰਾਂ ਦੀ ਮੰਗ ਉਹ ਵੀ ਐਡ ਹੋ ਗਈ ਆ। ਸੋ ਕਹਿਣ ਤੋਂ ਮਤਲਬ 10 ਸਾਡੀਆਂ ਡਿਮਾਂਡਾਂ ਹੈਗੀਆਂ ਜਿਹੜੀਆਂ ਇਹਨਾਂ ਨੇ ਮੰਨੀਆਂ ਸੀਗੀਆਂ, 7 ਉਹੀ ਨਹੀਂ ਪੂਰੀਆਂ ਕੀਤੀਆਂ ਸੀ, ਹੋਰ ਇਹਨਾਂ ਕੋਲ ਮੰਗ ਕੀ ਰਹੇ ਆ। ਜੋ ਇਹਨਾਂ ਨੇ ਵਾਅਦਾ ਕੀਤਾ ਸੀ, 2 ਮਹੀਨੇ ਦਾ ਟਾਈਮ ਸੀ, 1.5 ਸਾਲ ਦਾ ਟਾਈਮ ਦੇ ਤਾ, ਅਸੀਂ ਜਿਹੜੀ ਆ ਉਹ ਮੰਗਾਂ ਹੈਗੀਆਂ ਇਹਨਾਂ ਨੇ ਵਾਅਦਾ ਕੀਤਾ ਉਹਦੀ ਪੂਰਤੀ ਚਾਹੁੰਦੇ ਹਾਂ।